सुरजीत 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 उठ था मेरी भैन उठ शाबाश उठ के बैठ बलवंत गल कर अपने बीजी नाल बीजी सुरजीत वेखता कौन आया अपना बलवंत तेरा वड्डा पुत वेखता सही बीजी मैं वापस आ गया राजस्थान तो ठीक ठाक मैनू अपनी गोदी च बिठा के प्यार दो फटे बीजी मेरे बीजी नू की हो गया सुरजीत नहीं सुरजीत भैने वेखता सही तेरा लाडला पुत तेरा साऊ पुत है ना मैनू पता इनू ना यकीन नहीं आ रहा भाई साडा बलवंत ठीक ठाक आ गया राजस्थान तो कमलिए अपने चन्न नू हत्था च तां फड़ के वेख बलवंत पुत कह के इक नाल ला लै मां ना बलवंत ना पुत पता ना डॉक्टर साहब ने की कहा इनू तां वाहिगुरु ने पत्थर बनाता पत्थरां मूरे रोण दा कोई फायदा नहीं पुत कई बार पत्थरां विचों भी तां रब बोल पैंदा ना मां बोलूगा वीरे हौसला रख तू ममता दे भरोसा दी शेरा अज नहीं तो कल ममता पिघलूगी इस पत्थर दी मूरत चो एक बारी मैनू देख के अखां भर आई सी बोल पैण भरजाई तेरे तां जिउंदे जी आपां सारिआं नूं विसारता इक किहो जिहा जिउणा करना मरी दा सुरजीत मैं तेरी वड्डी भैण है ना हां वेख अपना सोहना जा घर दो दो पुत्तां दी मां है तू तेनू याद है भैने मैं करमा मरी तो हालात ते सुख तो वांझी सी पर तू ना अपना छोटा पुत कुलवंत मेरी झोली च पा के मैनू ममता दा सुख दिता सी याद है ना तेनू हां ओ वेख ओ अपनी राणो अपनी धी करिए करमा मारी दा तां किसे नूं नहीं पछाण दी वाहिगुरु जो तेरी मर्जी करमी माड़े लिखते भरजाई ਸਿਆਣੇ ਕਹਿੰਦੇ ਹੁੰਦੇ ਨੇ ਨਾ ਵੀ ਉਪਰਾਲਾ ਇੱਕ ਇੱਕ ਸਾ ਇੱਕ ਇੱਕ ਦਾਣਾ ਜੋ ਅਸੀਂ ਚੁਗਣਾ ਲਿਖ ਕੇ ਭੇਜਦਾ ਇਹ ਤਾਂ ਬੋਲਦੀ ਵੀ ਨਹੀਂ ਕਿਸੇ ਨਾਲ ਮੈਨੂੰ ਲੱਗਦਾ ਇਹਦਾ ਆਪਣੇ ਨਾਲ ਰਿਸ਼ਤਾ ਵੀ ਇੰਨਾ ਕੀ ਲਿਖਿਆ ਸੀ ਨਾ ਵੇ ਗੁਰਬਚਨ ਨਾ ਨਾ ਭਾਈ ਜੇ ਤੂੰ ਹੀ ਲੜਖੜਾ ਜਾਏਗਾ ਤੁਹਾਡੇ ਪਹਾੜਾਂ ਜਿੱਡੇ ਜਿੱਡੇ ਦੁੱਖਾਂ ਨੂੰ ਕੌਣ ਥੰਮੂ ਤਕੜਾ ਹੋ ਨਿਆਣਿਆਂ ਵੱਲ ਵੇਖ ਹੌਸਲਾ ਰੱਖ ਵਾਹਿਗੁਰੂ ਤੇ ਭਰੋਸਾ ਰੱਖ ਉਹ ਜ਼ਰੂਰ ਭਲੀ ਕਰੂਗਾ ਡਾਕਟਰ ਸਾਹਿਬ
ਤੁਸੀਂ ਤਾਂ ਕਹਿੰਦੇ ਸੀ ਕਿ ਮੇਰੇ ਸਾਹਮਣੇ ਜਾਂ ਤੇ ਬੀਜੀ ਰਿਐਕਟ ਕਰਨਗੇ ਪਰ ਉਹਨਾਂ ਨੇ ਤਾਂ ਕੋਈ ਰਿਐਕਟ ਨਹੀਂ ਕੀਤਾ ਸਾਡੀ ਸਾਰੇ ਡਾਕਟਰਸ ਦੀ ਇਹੀ رائے ਸੀ رائے ਤੁਹਾਡੀ ਬਿਲਕੁਲ ਸਹੀ ਸੀ ਕਿ ਜਿੰਨਾ ਵੱਧ ਤੋਂ ਵੱਧ ਟਾਈਮ ਕਿਸੇ ਮਰੀਜ਼ ਨੂੰ ਹਸਪਤਾਲ 'ਚ ਰੱਖਿਆ ਜਾਂਦਾ ਰੱਖੋ ਖਾਸ ਕਰ ਪੈਸੇ ਵਾਲੇ ਮਰੀਜ਼ ਨੂੰ ਸਾਰੇ ਡਾਕਟਰਾਂ ਦੀਆਂ ਮੋਟੀਆਂ-ਮੋਟੀਆਂ ਫੀਸਾਂ ਪਰ ਵੀਰੇ ਡਾਕਟਰ ਅੰਕਲ ਨੇ ਸਾਡੇ ਤੋਂ ਕਦੀ ਫੀਸ ਨਹੀਂ ਲਈ ਪਰ ਯਾਰ ਮੈਨੂੰ ਪਤਾ ਹੈ ਕਦੀ ਫੀਸ ਨਹੀਂ ਲਈ ਪਰ ਏਸੀ ਰੂਮਾਂ ਦੇ ਖਰਚੇ ਦਵਾਈਆਂ ਐਕਸਪਰਟਸ ਦੀਆਂ ਟੀਮਾਂ ਸਾਡੇ ਤਾਂ ਲੱਖਾਂ ਰੁਪਏ ਲਵਾਤੇ ਨਾ ਪੈਸੇ ਦੀ ਚਿੰਤਾ ਨਹੀਂ ਹੈ ਮੈਨੂੰ ਖਰਚਾ ਹੋਰ ਵੀ ਕਰ ਸਕਦੇ ਆ ਪਰ ਭਲੇਖੇ 'ਚ ਤਨਾ ਨਾ ਰੱਖਣ ਸਾਰਾ ਟੱਬਰ ਮਹੀਨਿਆਂ ਬੱਧੀ ਟੈਨਸ਼ਨ 'ਚ ਹੈ ਉਹ ਅਲੱਗ ਜੇ ਨਹੀਂ ਮੇਰੇ ਬੀਜੀ ਠੀਕ ਹੋ ਸਕਦੇ ਤੁਹਾਡੇ ਕੋਲੋਂ ਤਾਂ ਸਾਫ਼-ਸਾਫ਼ ਜਵਾਬ ਦੇ ਦਿਓ ਨਾ ਬਲਵੰਤ ਬੇਟਾ ਤੂੰ ਦੇਖੋ ਡਾਕਟਰ ਸਾਹਿਬ ਮੈਨੂੰ ਮਿੱਠੇ-ਮਿੱਠੇ ਲੋਕਾਂ ਤੋਂ ਸਖਤ ਨਫ਼ਰਤ ਹੈ ਭਲੇਖਿਆਂ 'ਚ ਕਿਉਂ ਰੱਖਦੇ ਹੋ ਥੱਕੇ ਹੋ ਨਾ ਜ਼ੋਰ ਲਾ ਕੇ ਵੀਰੇ ਤੂੰ ਇਹ ਕੀ ਬੋਲੀ ਜਾ ਰਿਹਾ ਯਾਰ ਮੈਂ ਬਿਲਕੁਲ ਸਹੀ ਬੋਲ ਰਿਹਾ ਪਤਾ ਸੀ ਇਹਨਾਂ ਨੂੰ ਕਿ ਮੇਰੇ ਬੀਜੀ ਨਹੀਂ ਠੀਕ ਹੋ ਸਕਦੇ ਬਸ ਪੈਸੇ ਕਮਾਉਣ ਦਾ ਧੰਦਾ ਬਣਾਇਆ ਹੋਇਆ ਇਸ ਪੇਸ਼ੇ ਨੂੰ ਬਲਵੰਤ ਇਟ ਇਜ਼ ਟੂ ਮੱਚ ਸੀ ਟੂ ਮੱਚ ਬਲਵੰਤ ਕੀ ਹੋਇਆ ਤੈਨੂੰ ਕੀ ਗੱਲ ਹੋ ਗਈ ਡਾਕਟਰ ਸਾਹਿਬ ਇਹਨੇ ਮੈਨੂੰ ਤੇ ਮੇਰੇ ਪ੍ਰੋਫੈਸ਼ਨ ਨੂੰ ਅਬਿਊਜ਼ ਕੀਤਾ ਕੀ ਕੀਤਾ ਮੈਂ ਕੁਝ ਸਮਝੀ ਨਹੀਂ ਡਾਕਟਰ ਸਾਹਿਬ ਬਲਵੰਤ ਕੀ ਕਹਿ ਤੋ ਉਹਨਾਂ ਨੂੰ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਡਾਕਟਰ ਸਾਹਿਬ ਮੈਨੂੰ ਸ਼ਰਮਿੰਦਾ ਨਾ ਕਰੋ ਸਰਦਾਰ ਸਾਹਿਬ ਪਰ ਬੱਚਾ ਕੁਝ ਇਮੋਸ਼ਨਲ ਜ਼ਿਆਦਾ ਹੈ ਹਾਂ ਹਾਂ ਮੈਂ ਹੈਗਾ ਇਮੋਸ਼ਨਲ ਪਰ ਤੁਹਾਡਾ ਤਾਂ ਪ੍ਰੋਫੈਸ਼ਨ ਇਮੋਸ਼ਨ ਲੈਸ ਹੈ ਤੂੰ ਠੀਕ ਕਿਹਾ ਬਲਵੰਤ ਸਿਆਂ ਪਰ ਕਾਕਾ ਜੇ ਅਸੀਂ ਕਿਸੇ ਮਰੀਜ਼ ਦਾ ਆਪਰੇਸ਼ਨ ਕਰਨ ਲੱਗਿਆ ਰੋਣ ਲੱਗ ਜਾਈਏ ਜਾਂ ਫਿਰ ਸਾਡੇ ਹੱਥ ਕੰਬਣ ਲੱਗ ਜਾਣ ਖੂਨ ਦੇਖ ਕੇ ਫਿਰ ਤੇ ਅਸੀਂ ਕਿਸੇ ਵੀ ਮਰੀਜ਼ ਨੂੰ ਬਚਾ ਨਾ ਸਕੀਏ ਡਾਕਟਰ ਸਾਹਿਬ ਇਹ ਨਿਆਣਾ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਆਪਾਂ ਇਹਨੂੰ ਸੁਰਜੀਤ ਦੇ ਸਾਹਮਣੇ ਲੈ ਕੇ ਗਏ ਪਰ ਉਹਨੇ ਇਹਨੂੰ ਪਛਾਣਿਆ ਹੀ ਨਹੀਂ ਇਹਨੂੰ ਕੀ ਉਹ ਤਾਂ ਕਿਸੇ ਨੂੰ ਵੀ ਨਹੀਂ ਪਛਾਣਦੀ ਬਸ ਇਸੇ ਗੱਲ ਦੇ ਗੁੱਸੇ ਕਰਕੇ ਤੁਹਾਨੂੰ ਵੱਧ ਘੱਟ ਬੋਲ ਗਿਆ ਬੋਲ ਤੇ ਕੁਝ ਜ਼ਿਆਦਾ ਹੀ ਗਿਆ ਖੈਰ ਸਾਡੇ ਨਾਲ ਤਾਂ ਇੰਝ ਹੁੰਦਾ ਹੀ ਰਹਿੰਦਾ ਬਟ ਮੈਟਰ ਬਹੁਤ ਸੀਰੀਅਸ ਹੈ ਬਲਵੰਤ ਤੂੰ ਬਲਵੰਤ ਇਹਨੂੰ ਲੈ ਕੇ ਜਾ ਤੂੰ ਬਲਵੰਤ ਜਾ ਪਾਪਾ ਮੇਰੀ ਬੀਜੀ ਦੀ ਜ਼ਿੰਦਗੀ ਦਾ ਸਵਾਲ ਹੈ ਬੇਟਾ ਮੇਰੀ ਘਰਵਾਲੀ ਦੀ ਜ਼ਿੰਦਗੀ ਦਾ ਸਵਾਲ ਹੈ